देखो गल चोड़ा होंगे ना एक मौका होंगे जिथे आप गल डिस्कस कर सकते मुंडे ने एक गल बड़ी वधिया कही है उन्हें आख्या विदेशा जी 15,000 रुपया मैनू दे दो मैं वोटा पा दूंगा असि मरे ही इसे करके आई साढ़े उ सरकार बनी है ना ये पैसे देने तो बाद असि सत्ता के बेच आए हैं और अज जो अं वोटा पा के सरकार बना दें तो फिर जो माई वाले मंदिर से कब्जा होंगे जो 53 लाख रुपया माई वाले मंदिर का परमिंदर जी लिया जाता तो फिर MLA यही काम करे 15,000 रुपया अपनी कमाई चो नहीं देना उन्होंने वोट का पैसा ताड़ी शक्ति लैके उतों फिर MLA बन के सलोत्रा जी वो पैसे कमाने ने और उन्हें एक छोटा जहा हिस्सा तानू वंड के तो फिर राजपाल कर मुंडे ने भावें दारू पीता पर अंदरों एक दिल की गल निकली है कि मैं 15,000 रुपया दो क्योंकि उन्होंने पता कि जिन्हें MLA बनना MP बनना उन्हें फिर मुड़ के पैसे बनाने ने और खासकर गुरदासपुर से हो रहा चौड़ा बना चौड़ा मंगे 15,000 रुपया जो पता भी मजीठिए ने 3,000 रुपये रेत देनी है 3,000 रुपये बजरी देनी है 3,000 करोड़ रुपया चौधरी साहब इतों बजरी से रेत का प्रकाश सिंह बादल के मुंडे तो मजीठिए मिलता तो यह गरीब 15,000 क्यों ना मंगे इन्हें 15,000 थोड़ा मंगया इन 1.5 लाख रुपया मंगना चाहिए आप बोलते नहीं बैठे ओम प्रकाश जी शर्मा अजविंदर कालिया जी रमेश जी भगत आदमी ने रमेश आशीष कालिया जी को रामायण सारी सुन लो ती जी धर्म दस्यो माई वाले मंदिर से कब्जा होया कि नहीं होया कब्जा करवाया कि नहीं जो ते सामने एक मंदिर की थां जिथे साड़ी आस्था हो जिथे साड़ा शीश झुकता हो यार रब की आस्था इन्ने साल पुराना उत्थे तलाह हो फड़ के तुसीं मंदिर की जमीन ना छड्डो तो गरीब आदमी 15,000 क्यों ना मंगे वो ठीक मंग रहा और तुहानू मैं गल दस दवा इस MLA का हाल भी यही होना जे मेरे वाली मैं तुहाडे वल्लों नहीं हरिया इस पैसे ने हराया पूडा का 2 करोड़ रुपया गुरदासपुर आया और वो जो 34,000 रुपया 15,000 रुपया उन्होंने चैक दे के तो सारे वंडे वो तो उन्हें सरकारी माल वंडता तो लोग बेचारे भोले जी कहते उन्हें सोचा शायद जेब चो देन दिया पैसे उन्हें दिते सरकार दे लोगों का हक सी लोगों ने सोचा भलो देन दिया पा दौ वोटा और मैं लिस्टा दिखाई ने रमेश जी ने जो उन्होंने सोचा भी शायद भलो चैक देन दिया मतवाला साहब लोथरा जी कलसी जी वो 34,000 रुपया मेरे इलेक्शन हर वार्ड के 60, 62, 70, 75 वोदिया वोटा पै गई ठीक मंगता और उन्होंने कहो भी एक बार गल आई तो राजभाग जो है नहीं ना तो अं रेत की चोरी की ना ही बजरी की चोरी की ना ही शराब के ठेक की नीलामी की ना ही तहसील के रजिस्ट्रिया के पैसे किए ने जिन्होंने आ पैसे बनाए ने उन्होंने को 15,000 की था 1.5 लाख रुपया मांग इन्होंने फड़ इन्हों पुछ भी जाओ माई वाले मंदिर से राजीनामा कराया तो 51 लाख रुपया दिता कितने आओ सवाल यह है ये गल्ला सोचनिया पैन गिया आप सोच लें जी इलेक्शन आ गए ने अच्छा ठीक कह रहे जी मंदिर जी बड़ा तुम डिटेल न केजरीवाल की गल दस रहे थी और तेनों उत्तर मौका दिता राजभाग करने का 49 दिनों के राजभाग
ਛੱਡ ਕੇ ਆਉਂ ਦੌੜਿਆ ਜਿੱਦਾਂ ਕਿਤੇ ਉਹੇ ਮਗਰ ਬਿੱਲੀ ਦੌੜਦੀ ਆ ਤੂੰ ਉੱਥੇ ਖਲੋਂਦਾ ਉੱਥੇ ਖਲੋ ਕੇ ਲੋਕਾਂ ਦੇ ਮਸਲੇ ਹੱਲ ਕਰਦਾ ਲੋਕਾਂ ਦੀ ਗੱਲ ਕਰਦਾ ਉਸ ਤੋਂ ਬਾਅਦ ਤੂੰ ਲੋਕਾਂ ਨੂੰ ਕਹਿੰਦਾ ਜੀ ਮੇਰੀ ਨਹੀਂ ਚੱਲਦੀ ਸਵਾਲ ਇਹ ਤਾਂ ਵੀ ਅੱਜ ਬੜਾ ਇਤਿਹਾਸਿਕ ਇਲੈਕਸ਼ਨ ਆ ਔਰ ਖਾਸ ਕਰ ਇੱਕ ਗੱਲ ਯਾਦ ਰੱਖਿਓ ਪੰਜਾਬ ਦੇ ਵਿੱਚ ਮੇਰੇ ਖਿਆਲ ਇੱਥੇ ਮਲਾਠੇ ਵੀ ਹੋਣਗੇ ਧਰਮ ਮਾਨ ਨਾਲ ਦੱਸੋ 31 ਮਾਰਚ ਨੂੰ ਤੁਹਾਨੂੰ ਤਨਖਾਹਾਂ ਮਿਲੀਆਂ ਨੇ ਆਹ ਜਿਹੜੀਆਂ ਤੁਹਾਡੀਆਂ ਪ੍ਰੋਵੀਡੈਂਟ ਫੰਡ ਆ ਦੂਜਾ ਵਾ ਕਿੰਨੇ ਕਿੰਨੇ ਪੈਸੇ ਕਿੰਨੀਆਂ ਮਿਲੀਆਂ ਨੇ ਕਿੰਨੀਆਂ ਡੀਏ ਦੀਆਂ ਕਿਸ਼ਤਾਂ ਜਿਹੜੀਆਂ ਨੇ ਅੱਜ ਤੱਕ ਨਹੀਂ ਮਿਲੀਆਂ ਕਿੰਨੀ ਆ ਬੇਰੋਜ਼ਗਾਰੀ ਕਿੰਨੀ ਆ ਮੈਨੂੰ ਦੱਸਣ ਕਿ ਪਿਛਲੇ ਗੱਲਾਂ ਕਰਦਾ ਐਮ ਐਲ ਏ 5 ਸਾਲ ਪਹਿਲਾਂ ਲਏ ਨੇ 2.5 ਸਾਲ ਲਏ ਨੇ ਕੋਈ ਵੱਡਾ ਪ੍ਰੋਜੈਕਟ ਦੱਸਦੇ ਗੁਰਦਾਸਪੁਰ ਦੇ ਵਿੱਚ ਲੈ ਕੇ ਆਇਆ ਹੋਵੇ ਕੋਈ ਦੱਸੋ ਆਹ ਕਾਂਗਰਸ ਵੱਲੋਂ ਰੀਜਨਲ ਸੈਂਟਰ ਆਇਆ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਬਿਲਡਿੰਗ ਜਿੰਨੀ ਕਾਲਜ ਆਇਆ ਹੋਟਲ ਮੈਨੇਜਮੈਂਟ ਕਾਲਜ ਇੱਥੇ ਆਇਆ ਸਾਡੀਆਂ ਸਾਡੇ ਕੋਲ 20 ਜ਼ਿਲ੍ਹਿਆਂ ਦੇ ਜਿਹੜੇ ਅਸੀਂ ਕਹਿ ਸਕਦੇ ਹਾਂ ਵੀ ਅਸੀਂ ਇਲਾਕੇ ਦਰਸ਼ਨ ਜੀ ਇਹ ਇੱਕ ਦੱਸ सारी थे म्युनिसिपल कमिश्नर हाल की सी पंपा ठेकेदार बन गए गलिया नालिया ठेकेदार बन गए जो काम है जो इन्होंने नहीं किया जेसीबी इन्होंने अपनी ले ली है एक एक बारे पास ऐसा लुट पी खासकर बीजेपी के ये दुकाना से बह के अज लोगों की आत्मा वाला खेड रहे ये तो पंजाब की पंजाब इन्होंने लोगों ने उन्होंने खिलाफ एदा रहण करता बोले ही कोई नहीं इन्ना प्रॉपर्टी टैक्स लगा अभी उसे मुजाहरे करते रहे हैं दाखिले चौंक रोकते रहे हैं ये बोले ही कोई नहीं बीजेपी वाले अज प्रॉपर्टी टैक्स ताडे दे उपर आ गया दूजे टैक्स तुसी आ जिहड़ियां इन्होंने कॉलोनिया कीतियां ने उहदे च करोड़ों रुपये लै गए आ इत्थे जोगिंदर जी प्रेम होने आए नहीं तुहाडे साथी पिछले दिनों 52,000 रुपया इस गल का भरना पै गया जी उन्हें एक रजिस्ट्री करनी सी तुहाडे वार्ड की गल आ जोगिंदर जी नौ नंबर राधा स्वामी के डेरे के नाल उन्हें जमीन ਇਹ ਤਾਂ ਭਾਵ ਇਹ ਗੱਲ ਕਾਹਦੀ ਕਰਦੇ ਨੇ ਜਦੋਂ ਜਦੋਂ ਲੋਕ ਵੇਖਦੇ ਨੇ ਕਿ ਅੱਜ ਐਮਐਲਏ ਲੁੱਟ ਰਿਹਾ ਅੱਜ ਲੋਕੀ ਮੰਦਰਾਂ ਨੂੰ ਪੈ ਰਹੇ ਨੇ ਗੁਰਦੁਆਰਿਆਂ ਨੂੰ ਪੈ ਰਹੇ ਨੇ ਠੇਕਿਆਂ ਨੂੰ ਪੈ ਰਹੇ ਨੇ ਰੇਤ ਚੋਂ ਪੈਸੇ ਲੈ ਰਹੇ ਨੇ ਤੇ ਆਮ ਆਦਮੀ ਕੀ ਕਰੇਗਾ ਉਹ ਕਿਉਂ ਨਾ ਪੈਸੇ ਮੰਗੂਗਾ ਉਹਦਾ 15,000 ਮੰਗਣਾ ਬਿਲਕੁਲ ਜਾਇਜ਼ ਸੀ ਇਸ ਗੱਲੋਂ ਔਰ ਇਹਨਾਂ ਨੂੰ ਗਲੋ ਫੜੋ ਆ ਜਿੰਨੇ ਪੈਸੇ ਕਰੋੜਾਂ ਰੁਪਏ ਲਏ ਨੇ ਪੈਸੇ ਵੀ ਇਹਨਾਂ ਕੋਲ ਲਓ ਤੇ ਵੋਟ ਬਿਲਕੁਲ ਨਾ ਪਾਇਓ ਕਿਉਂਕਿ ਤੁਹਾਡੀ ਵੋਟ ਨੂੰ ਇਸਤੇਮਾਲ ਕਰਕੇ ਇਹ ਫਿਰ ਸੱਤਾ ਦੇ ਵਿੱਚ ਆਉਂਦੇ ਨੇ ਔਰ ਜਦੋਂ ਇੱਕ ਵਾਰੀ ਸੱਤਾ ਦੇ ਵਿੱਚ ਆ ਜਾਂਦੇ ਨੇ ਫਿਰ ਉੱਥੋਂ ਤਗੜੇ ਹੋ ਕੇ ਪੈਸੇ ਕਮਾਉਂਦੇ ਅੱਜ ਕੋਈ ਗੱਲ ਆ ਇੱਕ ਰੇਤ ਜਿਹੜੀ ਆਮ ਫ੍ਰੀ ਮਿਲਦੀ ਹੁੰਦੀ ਸੀ ਲੋਕੀ ਜਾਂਦੇ ਸੀ ਪੈਸਾ ਗੁਆਰੇ ਜਾਂ ਉਹ ਜਾ ਕੇ ਤਾਂ ਟਰਾਲੀ ਭਰ ਲਿਆਉਂਦੇ ਸੀਗੇ ਉਹ ਟਰਾਲੀ ਦੀ ਲੇਬਰ 200-400 ਰੁਪਈਆ ਪੈਂਦੀ ਸੀ ਹੁਣ ਆਟਾ ਮੇਰੇ ਖਿਆਲ 22-23 ਰੁਪਈਏ ਕਿਲੋ ਦਾ ਓਪਨ ਮਿਲਦਾ ਵਾ ਤੇ ਜਿਹੜੀ ਸਾਨੂੰ ਰੇਤ ਆ ਇਹ 26 ਰੁਪਈਏ ਕਿਲੋ ਨੂੰ ਮਿਲਦੀ ਤੇ ਮਜੀਠੀਆ ਸਾਹਿਬ ਉੱਥੇ ਬਿਲਕੁਲ ਮੈਂ ਗਿਆ ਅੰਮ੍ਰਿਤਸਰ ਕੱਲ੍ਹ ਉੱਥੇ ਤੁਸੀਂ ਖੁਸ਼ ਨਸੀਬ ਹੋ ਕਿ ਕਾਂਗਰਸ ਦਾ ਬਹੁਤ ਸਰਦਾਰ ਕੈਪਟਨ ਅਮਰਿੰਦਰ ਸਿੰਘ ਤਗੜਾ ਹੋ ਕੇ ਪਿਆ ਔਰ ਇਸੇ ਤਰੀਕੇ ਨਾਲ ਸਰਦਾਰ ਪ੍ਰਤਾਪ ਸਿੰਘ ਬਾਜਵਾ ਦੇ ਵਿੱਚ ਹਿੰਮਤ ਆ ਜਿਹੜਾ ਉਹ ਇਹਨਾਂ ਅਕਾਲੀਆਂ ਨੂੰ ਪੈ ਸਕਦਾ ਆ ਫੜਿਆ ਗਿਆ ਇਹਨਾਂ ਦਾ ਭੋਲਾ ਉਹਨੇ ਨਾਲ ਆ ਮਜੀਠੀਆ ਦਾ ਵੀ ਜਿਹੜੇ ਜਿੰਨਾ ਨਸ਼ਾ ਵਾ ਇਹ ਵਿਕਾਉਂਦਾ ਔਰ ਮੈਂ ਆਫਰੀ ਨਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਦੇ ਇਹਨੇ ਪੰਜਾਬ ਦੇ ਲੋਕਾਂ ਨੂੰ ਸੜਕਾਂ 'ਤੇ ਲੈਣ ਦਾ ਉਸ ਨਸ਼ੇ ਦੇ ਖਿਲਾਫ ਅਸੀਂ ਇੱਥੇ ਹਾਈਵੇ ਕਹਿੰਦੇ ਜੀ ਤੁਸੀਂ ਨਾਲ ਸੋ ਅਸੀਂ ਹਾਈਵੇ ਇੱਥੇ ਜਾਮ ਕੀਤੇ ਬੱਸਾਂ ਰੋਕੀਆਂ ਲੋਕਾਂ ਨੂੰ ਦੱਸਣ ਲਈ ਕਿ ਇਹ ਨਸ਼ਾ ਜਿਹੜਾ ਵਾ ਇਹ ਮਜੀਠੀਆ ਤੇ ਪ੍ਰਕਾਸ਼ ਸਿੰਘ ਬਾਦਲ ਦੀ ਦੇਣ ਆ ਕਿਹੜਾ ਪਾਸੇ ਨਹੀਂ ਇਹਨਾਂ ਨੇ ਲੁੱਟ ਪਾਈ ਨਸ਼ਿਆਂ ਜੋਏ ਪੈਸੇ ਲੈ ਗਏ ਰੇਤ ਜੋਏ ਲੈ ਗਏ ਬੱਜਰੀ ਜੋਏ ਲੈ ਗਏ ਪ੍ਰਾਪਰਟੀ ਕਿੱਥੇ ਹੁਣ ਇਹਨਾਂ ਨੇ ਆ ਕੰਮ ਕੀ ਹੈ ਇੱਥੇ 5-7-10 ਬੰਦੇ ਛੱਡੇ ਦੇ ਨੇ ਉਹ ਵੇਖਦੇ ਨੇ ਵੀ ਕਿਹੜੀ ਜਨਾਨੀ ਬੁੱਢੀ ਆ ਕਿਹਦਾ ਘਰ ਨੂੰ ਤਾਲਾ ਲੱਗਾ ਵਾ ਕਿਹਦੇ ਭਰਾਵਾਂ ਦਾ ਝਗੜਾ ਵਾ ਉੱਥੇ ਜਾ ਕੇ ਉੱਥੇ ਰਿਪੋਰਟ ਦੇ ਦਿੰਦੇ ਨੇ ਔਰ ਉਹ ਰਿਪੋਰਟ ਦੇ ਨਾਲ ਫਿਰ ਉਹ ਪ੍ਰਾਪਰਟੀ ਜਿਹੜੀ ਆ ਉਹਦੇ ਤੇ ਧਿਆਨ ਆ ਜਾਂਦਾ ਤੇ ਮੁੜ ਕੇ ਉਹ ਵਿਚਾਰਾ ਆਹ ਤੁਹਾਡੇ ਤਲ ਜੋ ਇੱਥੇ ਗੋਪਾਲ ਨਗਰ ਮਹੱਲੇ ਭਰੋਸਾ ਜੀ ਤੁਹਾਡਾ ਵਾਰਡ ਆ ਦਾਖਲੇ ਦੀ ਗਲੀ ਦੇ ਨਾਲ ਉੱਥੇ ਤੇ ਚਲੋ ਬੰਬ ਦੀ ਪ੍ਰਾਪਰਟੀ ਤੇ ਗਈ ਸੋ ਗਈ ਉਹ ਅੱਗੇ ਦੀ ਛੱਪੜ ਵੇਖੋ ਉੱਥੇ ਚੰਗੇ ਭਲੇ ਲੋਕਾਂ ਨੇ 500-700 ਰੁਪਏ ਦੇ ਵਿੱਚ ਗੁਰਦਾਸ ਸਿੰਘ ਜੀ ਪਲਾਟ ਲੈ ਰਹੇ ਸੀਗੇ ਇਹਨਾਂ ਦਾ ਧਿਆਨ ਉੱਥੇ ਆ ਗਿਆ ਉੱਥੇ ਜਾ ਮਿੱਟੀ ਪੋਣੀ ਸ਼ੁਰੂ ਕਰਤੀ ਲੋਕੀ ਰਜਿਸਟਰੀਆਂ ਲੈ ਕੇ ਮਗਰ ਫਿਰਦੇ ਨੇ ਲੋਕਾਂ ਦੇ ਇੰਤਕਾਲ ਹੋਏ ਦੇ ਕੋਈ ਨਹੀਂ ਪੁੱਛਣ ਡਿਆ ਉੱਥੇ ਚੁੱਕ ਕੇ ਕਹਿਤਾ ਜੀ ਲੈ ਲਈ ਨਹੀਂ ਕਬਜ਼ਾ ਕਰ ਲਿਆ ਕਬਜ਼ਾ ਕਰ ਲਿਆ ਗੱਲ ਆਪਾਂ ਕਿਹੜੀ ਕਿਹੜੀ ਕਿਹੜੇ ਸਮਾਜ 'ਚ ਬੈਠੀ ਔਰ ਜਦੋਂ ਉਹ ਲੋਕੀ ਵੇਖਦੇ ਨੇ ਵੀ ਯਾਰ ਉਹਦਾ ਰਮੇਸ਼ ਦਾ ਪਲਾਟ ਚੁੱਕ ਕੇ ਲਈ ਜਾਂਦੇ ਨੇ ਤੇ ਉਹ 200 ਰੁਪਏ ਦੀ ਚੀਜ਼ ਲਈ ਉਹਨੇ 2-2 ਲੱਖ ਰੁਪਏ ਦੀ ਵਿਕਣ ਤੇ ਫਿਰ ਉਹ 15,000 ਕਿਉਂ ਨਾ ਮੰਗੇ 15,000 ਮੰਗਣਾ ਉਹਦਾ ਬਿਲਕੁਲ ਵਾਜੋਗਾ ਪਰ ਉਹ ਮੰਗੇ ਗਲਤ ਬੰਦਿਆਂ ਕੋਲ ਲਿਆ ਵਾ ਬਾਜਵਾ ਨੂੰ ਦੁਬਾਰਾ ਇਸ
ਚੋਣ ਲੜਨ ਦੇ ਕਾਮ ਸੇਵਕ ਦੇਖੋ ਤੁਸੀਂ ਪਿਛਲੀ ਵਾਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੂੰ ਜਿਤਾ ਕੇ ਪਾਰਲੀਮੈਂਟ ਵਿੱਚ ਭੇਜਿਆ ਔਰ ਬਾਜਵਾ ਸਾਹਿਬ ਨੇ ਤੁਹਾਡੀ ਹੱਕਾਂ ਦੀ ਲੜਾਈ ਲੜਦੇ ਹੋਏ ਪਾਰਲੀਮੈਂਟ ਦੇ ਵਿੱਚ ਬਾਜਵਾ ਸਾਹਿਬ ਨੇ ਹਿੰਦੁਸਤਾਨ ਲੈਵਲ ਦੇ ਉੱਤੇ ਕੀਤੇ ਜਿਹੜੇ ਕਿ ਮੈਂ ਤੁਹਾਨੂੰ ਭਰਾਵਾਂ ਨੂੰ ਦੱਸਣਾ ਚਾਹੁੰਦਾ ਇੱਕ ਕੰਮ ਤੇ ਵਨ ਰੈਂਕ ਵਨ ਪੈਸ਼ਨ ਵਾਲਾ ਜਿਹੜਾ ਫੌਜੀ ਭਰਾਵਾਂ ਨੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਕੀਤਾ ਇੱਕ ਬਹੁਤ ਵੱਡਾ ਕੰਮ ਸੀ ਜਿਹੜਾ 32 ਸਾਲ ਤੋਂ ਫੌਜੀ ਭਰਾ ਆਪਣੀ ਇਸ ਲੜਾਈ ਆਪਣੀ ਇਸ ਮੰਗ ਲਈ ਸਰਕਾਰਾਂ ਕਾਰਨ ਉਹਨਾਂ ਦੀਦੀ ਦੇ ਨਾਲ ਜਿਹੜੇ ਸਾਡੇ ਕਾਂਗਰਸ ਪਾਰਟੀ ਦੇ ਔਲ ਇੰਡੀਆ ਵਾਈਸ ਪ੍ਰੈਜ਼ੀਡੈਂਟ ਨੇ ਉਹਨਾਂ ਨੂੰ ਸਮਝਾ ਕੇ ਉਹਨਾਂ ਨੂੰ ਨਾਲ ਦੇ ਉਹਨਾਂ ਦਾ ਇੱਕ ਬਹੁਤ ਵੱਡਾ ਕੰਮ ਕੀਤਾ ਬਾਜਵਾ ਸਾਹਿਬ ਨੇ ਉਹ ਕੰਮ ਇਹ ਸੀ ਵੀ ਸਰਕਾਰ ਕਿਸਾਨਾਂ ਦੇ ਉੱਤੇ ਪ੍ਰਾਪਰਟੀ ਟੈਕਸ ਲਾਉਣ ਲੱਗੀ ਸੀ ਪ੍ਰਾਪਰਟੀ ਟੈਕਸ ਕੀ ਸੀ ਵੀ ਜਿਹੜੀ ਜ਼ਮੀਨ ਜਿਹੜੇ ਮਿਸਪਲ ਏਰੀਆਜ਼ ਤੋਂ ਨੇੜੇ ਵੀ ਸੀ ਉੱਤੇ ਤੀਸੇ ਤਰੀਕੇ ਇੱਕ ਪੈਮਾਨਾ ਬਣਾਇਆ ਗਿਆ ਸੀ ਵੀ ਜਿੰਨੀ ਜ਼ਮੀਨ ਥੋੜੀ ਜਿਹੀ ਸ਼ਹਿਰੋਂ ਦੂਰ ਹੈ ਤੇ ਘੱਟ ਜਿਸ ਵਕਤ ਇਹ ਗੱਲ ਦਾ ਪਤਾ ਲੱਗਾ ਅਖਬਾਰਾਂ ਦੇ ਵਿੱਚ ਗੱਲਾਂ ਨਸ਼ਰ ਹੋਈਆਂ ਵੀ ਇਹ ਗੁਰ ਗਏ ਔਰ ਉਹਨਾਂ ਨੂੰ ਇਹ ਗੱਲ ਸਮਝਾਈ ਵੀ ਜੇ ਕਿਸਾਨਾਂ ਤੇ ਇਹ ਟੈਕਸ ਲੱਗ ਗਿਆ ਤੇ ਕਿਸਾਨ ਸਾਰੀ ਉਮਰ 60 ਸਾਲ ਹੋ ਗਏ ਕਿਉਂ ਸਾਹਿਬ ਰਸ਼ੀਦ ਸਿੰਘ ਜੀ 60 ਸਾਲ ਹੋ ਗਏ ਦੇਸ਼ ਨੂੰ ਆਜ਼ਾਦ ਹੋਇਆ ਪਹਿਲੀ ਦਫਾ ਇੱਕ ਮੌਕਾ ਆ ਰਿਹਾ ਕਿ ਇਸ ਖਿੱਤੇ ਦੇ ਵਿੱਚ ਪੰਜਾਬ ਦੀ ਚੋਣ ਕਰਾ ਸਕਦੇ ਤੇ ਜਿੱਦਣ ਆ ਗਈ 5 ਸਾਲਾਂ ਦੇ ਵਿੱਚ ਚਿਹਰਾ ਮੋੜਾ ਤੁਹਾਡਾ ਦੱਸ ਦਵਾਂ ਵੀ ਮੈਂ ਸਾਰੇ ਵੀਰ ਨੂੰ ਤੁਸੀਂ ਬਹੁਤ ਚੰਗੀ ਤਰ੍ਹਾਂ ਇਸ ਤੋਂ ਵਾਕਫ ਹੈ ਹੁਣ ਬੇਨਤੀ ਮੇਰੀ ਸਮਝਦੀ ਇਹ ਸਰਕਾਰ ਨੇ ਲੋਕਾਂ ਨੂੰ ਪੁਲਿਸ ਦੇ ਜ਼ਰੀਏ ਡਰਾਉਣ ਧਮਕਾਉਣ ਝੂਠੇ ਕੇਸ ਛੇਤਰ ਪਾਉਣ ਤੋਂ ਇਲਾਵਾ ਹੋਰ ਕੁਝ ਨਹੀਂ ਦੇਖੀ ਮੈਂ ਪਹਿਲੇ ਵੀ ਕਹਿੰਦਾ ਰਿਹਾ ਕਿ ਅੱਜ ਵੀ ਉਹ ਸੱਚਾਈ ਹੈ ਕਿ ਬੀਬੀਆਂ ਬਣਾਈਆਂ ਸੜਕਾਂ ਤੇ ਲੁੱਕ ਵੀ ਪਾ ਦੇਣ ਤੇ ਮੈਂ ਕਿਹਾ ਮੈਨੂੰ ਨਹੀਂ ਜਗ੍ਹਾ ਬਿਠਾ ਦਿਓ ਕੋਈ ਅੱਜ ਵੇਖੋ ਤੁਸੀਂ ਹਾਲ ਮੈਂ ਬੇਨਤੀ ਆਪਣੇ ਇਸ ਏਰੀਏ ਨੂੰ ਕਰਦੀ ਹੈ ਕਿ ਅਸੀਂ ਆਪਣੇ ਪਿੰਡਾਂ ਦੇ ਛੋਟੇ ਮੋਟੇ ਡਿਫੈਂਸਿਸ ਨੂੰ ਭੁੱਲਦੇ ਹੋਏ ਤੋਂ ਮੁਲਾਕਾਤ ਨੂੰ ਵੱਖ ਕਰ ਦਿਓ ਸਿਆਣੇ ਬਣ ਗਏ ਆਪਣੇ ਇਹਨਾਂ ਨੂੰ ਰੱਬ ਭੁੱਲ ਗਿਆ ਮੇਰਾ ਵੀਰ ਰੱਬ ਖੁਦ ਹੀ ਇੱਕ ਕਿ ਅਸੀਂ ਕਮੀ ਭਰਾਵਾਂ ਨੂੰ ਕਿਉਂਕਿ ਭਾਜਪਾ ਨੂੰ ਹੈ ਹੀ ਨਹੀਂ ਥੋੜ੍ਹਾ ਜਿਹਾ ਆਪਣੇ ਕੁੱਟਾ ਵਰਤਾ ਹੈ ਤੇ ਭਾਜਪਾ ਵਾਲੇ ਨੂੰ ਚੁਣਵੀ ਆ ਚੁੱਕੇ ਲੜਕੇ ਨੂੰ ਟੀਮ ਬਣਾਓ ਬਣੀ ਹੈ ਟੀਮ ਜੀ।